सात संग जी मन बिरती एकागर करन लई रसना पवित्र करन लई सब कछ के आखो तन श्री सतगुरु जगजीत सिंह जी। ਬੜਾ
ਦੋ ਘੰਟੇ ਗਾਇਬ ਹੋ ਜਾਂਦਾ। ਲਾਲ ਜਲਾਲ ਨੇ ਸਤਿਗੁਰਾਂ ਨਾਲ ਪਿਆਰ ਕਰਕੇ ਆਪਣਾ ਜਨਮ ਸਵਾਰਨ ਵਾਸਤੇ ਲਾਲ ਜੀ ਨੂੰ ਛੱਡ ਕੇ ਜੇ ਇਹ ਆਖਿਆ ਜਾਏ ਤੁਹਾਡੀ ਸਾਰੀ ਜ਼ਮੀਨ ਖੋਹ ਲੈਣੀ ਹੈ ਜੇ ਤੁਸੀਂ ਭਜਨ ਕਰਨ ਲੱਗੇ, ਲਗਭਗ ਸਾਰੀ ਕੋਲ ਭਜਨ ਲਿਆ ਕਰਨਾ, ਬਾਣੀ ਪੜ੍ਹੋ। ਨਾਮਦੇਵ ਨੂੰ ਸਿਰਫ ਇੰਨਾ ਹੀ ਆਖਿਆ ਸੀ ਵੀ ਤੂੰ ਖੁਦਾ ਦਾ ਨਾਂ ਲੈ ਲੈ, ਨਾਮ ਤੇ ਉਹ ਹੀ ਰੱਬ ਦਾ ਹੀ ਹੈ, ਰਾਮ ਦਾ ਨਾਂ ਲੈਣਾ ਛੱਡ ਦੇ। ਥੋੜ ਰਾਮ ਕੀਨਾ ਸੁਧਰ ਕਰੇ ਨਾਮੇ ਕੀ ਮਾਏ, ਥੋੜ ਰਾਮ ਕੀਨਾ ਭਜਾ ਖਦਾਏ। ਉਹਨੇ ਜਵਾਬ ਦਿੱਤਾ ਸੀ ਉਹਦਾ ਸੀ, ਨਾ ਉਹ ਤੇਰਾ ਮੂਰਾ ਨਾ ਤੂੰ ਮੇਰੀ ਮਾਏ, ਪਿੰਡ ਪੜਿਆ ਤਾਂ ਹਰ ਨੂੰ ਗਾਏ। ਇੱਕ ਆਦੀ ਗੱਲ ਹੈ, ਮੇਰਾ ਸਰੀਰ ਵੀ ਕੱਟਿਆ ਜਾਏ ਖਤਮ ਹੋ ਜਾਵਾਂ, ਪਰ ਮੈਂ ਰਾਮ ਦਾ ਨਾਂ ਨਹੀਂ ਕਰ। ਤੁਸੀਂ ਸਰਵੇ ਗਰਦਮ ਕਰੋ ਇਸ ਵਾਸਤੇ ਦਾ, ਇਹ ਨਾਮ ਦਾ ਹੀ ਗੱਲ ਹੈ, ਨਾਮ ਚੱਲਦਾ ਨਹੀਂ ਤਾਂ ਬੜੀ ਸੰਗ ਆਉਂਦੀ ਹੈ। ਅਤੇ ਤੁਸੀਂ ਇਹ ਸਮਝਣ ਦੀ ਗੱਲ ਨਹੀਂ, ਬੜੀ ਸੰਗ ਆਉਣ ਵਾਲੀ ਗੱਲ ਹੈ ਵੀ ਕੰਮ ਕੀ ਹੈ ਸਾਡਾ ਨਾਮ। ਪਰ
ਇਸ ਮੰਦਰਾਂ ਕੋਈ ਚਾਰਾ ਨਹੀਂ। ਮੈਂ ਗੰਭੀਰ ਭਾਵ ਚੱਕਿਆ ਸੀ ਅਤੇ ਉਹਨਾਂ ਦੇ ਜਿਹੜਾ ਬਾਣੀ ਵਿੱਚ ਲਿਖਿਆ ਹੋਇਆ ਮੈਂ ਨਹੀਂ ਲਿਖਿਆ ਇੱਥੇ ਰੱਖੂ ਤੁਮ ਰੱਖ ਇੱਥੇ ਕੋਈ ਨਾ ਉੱਥੇ ਤੇਰੀ ਰੱਖ ਅਗਲੀ ਉਮਰ ਮਾਹ ਹੈ ਜਾਂ ਫਿਰ ਦੂਰ ਰਾਜ ਮੇਰਾ ਠਹਿਰ ਜਾ ਤੋ ਉਹਨਾਂ ਨੇ ਰਾਜਾ ਸਾਹਿਬ ਨੂੰ ਬੜੇ ਸੋਹਣੇ ਤਰੀਕੇ ਨਾਲ ਉਹਨਾਂ ਨੂੰ ਬੜੀ ਦਾਤ ਮਿਲੀ ਹੈ ਗੱਲ ਕਰਨ ਦੀ ਬੜੇ ਸੋਹਣੇ ਜਿਹੜੇ ਸਾਧਨਾਂ ਨੇ ਫਿਰ ਗੁਰੂ ਦਾ ਜਸ ਹੈ ਜਿਹੜਾ ਸੁਣੇਗਾ ਮਨ ਲਾ ਕੇ ਕੋਈ ਗਾਵਾ ਉਹ ਸੁਣਿਆ ਹਰਨਾਮਾ ਸਿੱਧ ਲਾਏ ਸਿੱਧ ਵਾਲੀ ਗੱਲ ਸਿਰ ਸਿੱਧੀ ਦੌਰਾਂ ਨੇ ਪਰ ਵੀਰ ਸੰਸਥਾ ਨਹੀਂ ਅੰਤ ਪਰਮ ਦਰਸਾ ਉਹਨਾਂ ਨੇ ਆਪਣੇ ਬਾਣੀ ਦੁਆਰਾ ਗੁਰੂ ਦੀ ਤਾਰੀਫ ਗੁਰੂ ਦੇ ਨਾਮ ਦੀ ਤਾਰੀਫ ਗੁਰੂ ਦੇ ਸੰਤਾਂ ਦੀ ਤਾਰੀਫ ਕੀ ਹੈ ਇਹੋ ਚੀਜ਼ ਜਿਹੜੀ ਰਹਿਣ ਵਾਲੀ ਹੈ ਹੋਰ ਕੋਈ ਚੀਜ਼ ਦੁਨੀਆਂ ਦੇ ਨਹੀਂ ਰਹਿਣ ਵਾਲੀ ਜੇ ਨਾਲ ਕਰਵਾ ਤਾਂ ਜ਼ਰੂਰ ਉਹਨਾਂ ਨੇ ਕਿਹਾ ਕਿ ਕੋਈ ਚੀਜ਼ ਦੁਨੀਆਂ ਦੇ ਨਹੀਂ ਰਹਿਣ ਵਾਲੀ ਪਰ ਰਹਿੰਦਾ ਵੀ ਹੈ ਉਹ ਕੀ ਰਹਿੰਦਾ ਨਾਮ ਰਹਿ ਕਰੋ ਕੱਲ੍ਹ ਨੂੰ ਰਹਿ ਕਰੋ ਕਰੋ ਮਾਂ ਲਾ ਕੇ ਕਰੋ ਸੌਦਾ ਮੰਗਦਾ ਕਈ ਤਰੀਕੇ ਦੇ ਗੱਲਾਂ ਦੇ ਕੋਈ ਭਜਨ ਜੀ ਮਨ ਨਹੀਂ ਲੱਗਦਾ ਹੜਵਾ ਵੀ ਮਨ ਨਹੀਂ ਲੱਗਦਾ ਡਰ ਜਾਂਦਾ ਹੜਵਾ ਵੀ ਕਰਦਾ ਉਹਦੇ ਜਾ ਕੇ ਸੁਬੇ ਜਾ ਪਾਣੀ ਵਿੱਚ ਚਾਲ ਵੀ ਪਾਣੀ ਲਾਉਣ ਡਰੇ ਹੋਵੇ ਜੇ ਉਹ ਮਨ ਲਾ ਕੇ ਕੀਤਾ ਜਾਵੇ ਉਹਦੇ ਹੋਰ ਕੋਈ ਚੰਗੀਆਂ ਗੱਲਾਂ ਨਾ ਹੋਵੇ ਸੱਚੀ ਹੋ ਜਾਂਦੀ ਸਦਾ ਚੱਲਦੇ ਚੱਲਦੇ ਘਰਵਾਲੀ ਨੇ ਤੁਹਾਡਾ ਨਾਗਰੀ ਨੇ ਪੁੱਛਿਆ ਵੀ ਸਾਨੂੰ ਕੀ ਪਿਆ ਤੁਹਾਡਾ ਨਾਮ ਦਾ ਲਾਭ ਫਿਰ ਉਹਨਾਂ ਦੇ ਸਮੇਂ ਹੈ ਇਸ ਟਾਈਮ ਜੇ ਨਾਮ ਹੀ ਹੋਵੇਗਾ ਤਾਂ ਵੀ ਉਸਨੂੰ ਆਪਣੇ ਨਾਮ ਦੀ ਰਾਜ ਉਸਦੇ ਮਨ ਲੱਗੇ ਨਾ ਲੱਗੇ ਸਰੀਰ ਨੂੰ ਮਾਰੇ ਕੋਈ ਵਿਹੜਾ ਐਸਾ ਆ ਜਾਂਦਾ ਜਿਹਦੇ ਨਾਲ ਮਨ ਥੋੜ੍ਹਾ ਬੜਾ ਲੱਗ ਜਾਏ ਉਸ ਪਾਸੇ ਕੰਮ ਜੇ ਉਸ ਨਾਲ ਧਿਆ ਜਾਏ ਉਸ ਤੋਂ ਸਾਨੂੰ ਕਿਰਪਾ ਕਰੇ ਜੇ ਇਸ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕੋਈ ਧਿਆਏ ਉਹ ਕਾਲ ਮਾਰ ਕੇ ਵੀ ਕਿਸੇ ਵੀ ਗੁਰੂ ਦੇ ਕਦੇ ਵੀ ਉਹਨਾਂ ਦਾ ਪਿੰਡ ਸੁਭਾਅ
ਸਾਰੇ ਉਹਨਾਂ ਸੁਖਿਆ ਨਾਲ ਕਰਨ ਵਾਲੇ ਬੈਠਣ ਕਰਦੇ ਹਨ। ਇੱਕ ਸਾਲ ਬਾਅਦ ਬੈਠ ਕੇ ਅੰਦਰ ਨਾਮ ਕਰਕੇ ਬੈਠ ਫਿਰ ਵਾਪਸ ਨਾਮ ਮਿਲਿਆ ਸਾਲ ਬਾਅਦ ਬੈਠਾ ਸਾਲ ਨਾਮ ਨਹੀਂ ਮਿਲਿਆ। ਫਿਰ ਇਹਨੂੰ ਕੀਤਾ ਵੀ ਮੈਂ ਇਹਨੂੰ ਸਾਲ ਬਾਅਦ ਤੋਂ ਆਖਿਆ ਵੀ ਮੇਰਾ ਇਹਨਾਂ ਨੁਕਸਾਨ ਹੋਇਆ ਇਸ ਤਰ੍ਹਾਂ ਹੋਇਆ। ਫਿਰ ਜਾ ਕੇ ਇਹਨਾਂ ਨੇ ਕੰਮ ਕਰਨਾ ਜਿਹੜੇ ਚੋਰੀ ਕਰਦੇ ਨੇ ਮੱਛਰ ਲੜਾਉਂਦੇ ਨੇ ਕੋਈ ਚੀਜ਼ ਉੱਥੇ ਆ ਜਾਏ ਸੱਪ ਲੜ ਜਾਏ ਉਹ ਆਪਣਾ ਉੱਥੇ ਜਾ ਕੇ ਚੋਰੀ ਥਾਂ ਵਿਹਲੇ। ਫਿਰ ਗਿਆ ਫਿਰ ਉਹਨਾਂ ਨੇ ਆਖਿਆ ਵੀ ਤੁਹਾਨੂੰ ਸਾਲ ਭਰ ਹੁੰਦਾ ਹੈ ਡਾਕਟਰ ਦਵਾਈ ਦਿੰਦਾ ਉਹਨਾਂ ਦਾ ਸਮਾਜ ਵਿਚਾਰ ਜੋ ਨਹੀਂ ਕਰਦਾ ਵੀ ਔਖਾ ਹੁੰਦਾ ਸਾਲ ਭਰ ਹੋ ਗਏ। ਫਿਰ ਤੁਸੀਂ ਬਣਿਆ ਫਿਰ ਉਹਨਾਂ ਨੂੰ ਆਖਿਆ ਵੀ ਇੱਕ ਸਾਲ ਹੋਰ ਬੈਠ ਗਿਆ। ਸਮਝਣ ਦੀ ਗੱਲ ਹੈ ਕਿ ਸਾਡੇ ਨਾਲ ਵਧੀਆ ਅਸੀਂ ਕਿੱਥੇ ਖਿਲਾਉਂਦੇ ਹਾਂ ਪਰ ਸਾਰਾ ਸਾਲ ਉਹ ਜਿਹਨਾਂ ਨੂੰ ਪ੍ਰਾਪਤੀ ਹੋਈ ਹੈ ਉਹਨਾਂ ਨੇ ਇੱਥੇ ਸਾਰਾ ਕੁਛ ਮੰਨ ਕੇ ਦਿੱਤਾ। ਪਿਛਲੇ ਸਾਲ ਵਿੱਚ ਜਾ ਕੇ ਉਹਨਾਂ ਦੇ ਦਰਸ਼ਨ ਦਾ ਬੂਹਾ ਮਾਨਗਾ 'ਚ ਬੈਠੇ ਨੇ ਅਤੇ ਬਾਬਾ ਜਗਮੀਤ ਸਿੰਘ ਜੀ ਅੰਦਰ ਅੰਦਰ ਚਲੇ ਗਏ। ਉਹ ਕ੍ਰਿਸ਼ਨਾ ਜਾਂਦੇ ਨੇ ਅੰਦਰ ਕ੍ਰਿਸ਼ਨਾ ਲਿਖਿਆ ਮਤਲਬ ਮੌਤ ਜਾਂ ਆਪ ਜੀ ਸਭ ਦਰਵਾਜ਼ੇ ਪਾ ਮੌਤ ਤੋਂ ਬਚਾਉਣ ਵਾਲੇ ਵੀ ਕਿਤਨਾ ਹੀ ਜਾਣ ਤੋਂ ਮੌਤ ਤੋਂ ਬਚਾਉਂਦੇ ਅੰਦਰ ਜਾ ਕੇ ਉਹਨਾਂ ਨੇ ਜਗਮੀਤ ਜੀ ਹੈ ਹੁਣ ਤੇਰਾ ਭਾਰਾ ਸਾਲ ਹੋ ਗਿਆ ਹੁਣ ਤੇਰਾ ਨਾਮ ਮਿਲ ਗਿਆ ਅਸਲੀ ਵਾਰ ਰੋਜ਼ ਸੁਣਦੇ ਆਪਣਾ ਵਸਤੂ ਅੰਦਰ ਵਸ ਸੁਭਾਵ ਹੈ ਦੂਜੀ ਹੋ ਗਿਆ ਭਾਰ ਇੱਕ ਭਾਂਡੇ ਵਿੱਚ ਦੂਜੀ ਭਰ ਗਈ ਸਾਰੇ ਸਾਰੇ ਭਾਂਡੇ ਵਿੱਚ ਜੋ ਜਾਤੀ ਘਿਓ ਪਾ ਦੀਏ ਜਿਹਦੇ ਦੂਜੇ ਵੀ ਨਾਮ ਦੇ ਵੀ ਘਿਓ ਕਰ ਫਿਰ ਉਹਨਾਂ ਦੀ ਸੁਵਿਧਾ ਆ ਗਈ ਉਹ ਬਣੀ ਭਾਂਡਾ ਸੋਏ ਵੈਸ ਫਿਰ ਉਹਨੂੰ ਸੰਤਾਂ ਨੇ ਕਲਿੰਦੇ ਕੀ ਆਖਿਆ ਇਹ ਬਹੁਤ ਚੰਗੀ ਚੀਜ਼ ਦਿੱਤੀ ਹੈ ਇਹਨੂੰ ਪੱਕੀ ਕਰਦਾ ਹੈ ਕਮਾਈ ਕਰ ਲੈਂਦਾ ਹੋਵੇ ਉਹਨਾਂ ਨੇ ਧਰਮ ਕੀਤਾ ਕੀ ਨਾਲ ਕੀ ਬੰਨ ਲੈਣੇ ਜੇ ਮੰਦਰਾਂ ਨੂੰ ਝੱਟਾ ਹੋ ਜਾਣਾ ਫਿਰ ਜਾ ਕੇ ਫਿਰ ਝੱਟਾ ਹੋ ਜਾਣਾ ਫਿਰ ਜਾ ਕੇ ਉੱਠ ਲਿਆ ਬੜੀ ਉਹਨਾਂ ਨੇ ਗੱਲ ਕੀਤੀ ਉਸ ਤੋਂ ਬਾਅਦ ਉਹਨਾਂ ਨੇ ਦੇਖਣ ਗਰਮ ਗਏ ਮਤਲਬ ਗੱਲ ਕੀਤੀ ਦੂਜੇ ਪਾਸੇ ਕਰਮ ਪਾਊਗਾ ਜ਼ਰੂਰ ਆਪ ਨੂੰ ਦੂਜੇ ਪਾਸੇ ਘਰ ਆਏ ਸਾਰੇ ਚਰਨ ਪਾਏ ਸਰਦਾਰ ਨੇ ਮਸਤਕ ਅਤੇ ਜੋੜਾ ਬਣਾ ਕੇ ਰੱਖਿਆ ਸੀ ਅਤੇ ਮਸਤਕ ਸਾਰੇ ਭੇੜਾ ਕਰਕੇ ਜੋੜਾ ਨੇ ਸਬਰ ਨੂੰ ਲਿਆ ਦਿੱਤਾ। ਮਨ 'ਚ ਗੱਲ ਆ ਗਈ ਵੀ ਜੋੜਾ ਜਿਹੜਾ ਨੇ ਬੜਾ ਕਰਦਾ ਸਬਰ ਦੇ ਲੱਗੇ ਗੱਲ ਜਦੋਂ ਉਹ ਮਸਤਕ ਲਿਆ ਕੇ ਭੇੜਾ ਕੀਤੇ ਬਾਰੇ ਰਹਿੰਦੇ ਰੁਦੂ ਗਿਆ ਉਹ ਜੋੜਾ ਲਾਇਆ ਮੈਨੂੰ ਲੱਗਦਾ ਨਹੀਂ ਕੁਝ ਕਰਨਾ ਦਾ ਬਸ ਨਾ ਹੋ ਫਿਰ ਉਹ ਬੜੇ ਵਧੀਕ ਹੋਏ ਵੀਰ ਦੇ ਉਹਨਾਂ ਦਾ ਵੀਰ ਦੇ ਚੱਲਿਆ ਅਤੇ ਉਹਨਾਂ ਨੇ ਆਖਿਆ ਉੱਨੀ ਸਾਲ ਦਾ ਪਾਰ ਕਰੋ ਕਰਦਿਆਂ ਕਰਦਿਆਂ ਮੰਜਰੇ ਬੈਠੇ ਨੇ ਉੱਥੇ ਵੇਦਰ ਵੇਲਾ ਹੈ ਪਾਰ ਦਾ ਹੋ ਗਿਆ ਉੱਥੇ ਦੇ ਬਾਹਰ ਠੀਕ ਠਾਕ ਹੋ ਗਿਆ ਪਤਾ ਹੀ ਜਗ੍ਹਾ ਲਾਇਆ ਉਹਨਾਂ ਨੇ ਵਿਚਾਰੇ ਬਾਹਰ ਪਾ ਉਹਨਾਂ ਦਾ ਹੀ ਉਸਦਾ ਜਿਹੜਾ ਹਿੰਦੂ ਗੁਰਸਾਹਿਬ ਦੇ ਕਾਮ ਵਿੱਚ ਹਿੰਦੂ ਆਪਾਂ ਜਦੋਂ ਸਿਨਮੇ ਦੀ ਗੱਲਾਂ ਸੁਣਦੇ ਹਾਂ ਜਦੋਂ ਅਸੀਂ ਖੇਤੀਬਾੜੀ ਦੀਆਂ ਗੱਲਾਂ ਸੁਣਦੇ ਹਾਂ ਜਦੋਂ ਸੋਨੇ ਚਰਨ ਦੀਆਂ ਗੱਲਾਂ ਸੁਣਦੇ ਹਾਂ ਸਾਡਾ ਮਨ ਵੀ ਬਣਦਾ ਪਰ ਜੇ ਸਾਧੂ ਸਾਧੂਆਂ ਦੇ ਵਿੱਚ ਸੁਣੀਏ ਤਾਂ ਕਿਧਰ ਵੀ ਕੁਝ ਨਾ ਕੁਝ ਪ੍ਰਾਪਤੀ ਹੋਈ ਉਹ ਗੁਰਸਾਹਿਬ ਸਿੰਘ ਨੇ ਮੈਨੂੰ ਦੱਸਿਆ ਉਹਦੇ ਯਾਰ ਲੋਕਾਂ ਨੂੰ ਸੋਨਾ ਦੇ ਚਲੋ ਕੀ ਹਾਲ ਜਿਹੜਾ ਬਾਣੀ ਵੱਲੋਂ ਮੇਰੇ ਉੱਠਿਆ ਗਿਆ ਜ਼ਰੂਰ ਆਪਣਿਆ ਕਿ ਨਹੀਂ ਬਣਿਆ ਉਹਨੇ ਬੜਾ ਪਤਾ ਲੱਗ ਜਾਣਾ ਮੈਂ ਪੁੱਛਿਆ ਗੁਰਗਣ ਕੋਈ ਮੈਨੂੰ ਇਸ ਤਰ੍ਹਾਂ ਨਾ ਇੱਕ ਵਾਰ ਮੇਰੇ ਮਨ 'ਚ ਬੜੀ ਇਹ ਗੱਲ ਆਈ ਕਿ ਸਬਰ ਜਿਹੜੀ ਸਬਰ ਕੀ ਸੀ ਸਬਰ ਦੇ ਅਰਥ ਫੇਲ ਗਏ ਸਬਰ ਦਾ ਗੁਰਦਾ ਵੇਖ ਵੀ ਲਿਖਿਆ ਸਬਰ ਦਾ ਜਿਹੜਾ ਆਪਾਂ ਬਾਣੀ ਪੜ੍ਹ ਲੈ ਲਿਖਿਆ ਜਿਹੜਾ ਹੈ ਇਸ ਤਰ੍ਹਾਂ ਖਰਚਾ ਕਰੀਦਾ ਬੜੀ ਮੇਰੇ ਦਿਲ 'ਚ ਆਏਗਾ ਕਹਿੰਦਾ ਇੱਕ ਦਿਨ ਮੈਂ ਆਪਣਾ
ਕਿਹਾ ਕਿ ਮੇਰਾ ਸਰੀਰ ਜਿਹੜਾ ਸੀ ਨਾ ਚੱਲ ਗਿਆ, ਸਰੀਰ ਤੋਂ ਜੀਵ ਆਤਮਾ ਜੁੜ ਗਿਆ, ਮੈਂ ਬੜੇ ਸੋਹਣੇ ਥਾਂ 'ਤੇ ਜਾ ਰਿਹਾ, ਹੋਰ ਬੈਠੇ ਗਏ ਜੁੜਦਾ, ਬੜੇ ਸੋਹਣੇ ਥਾਂ 'ਤੇ ਜਾ ਰਿਹਾ, ਸਮਝ ਨਹੀਂ ਆਉਂਦੀ ਅਤੇ ਕਿੱਥੇ ਜਾ ਰਿਹਾ। ਜਮੀਨ ਹੈਗੀ ਹੈ ਕੋਈ ਚੀਜ਼ ਨਹੀਂ ਦੁਨੀਆਦਾਰੀ, ਹੋਇਆ ਵੀ ਗਿਆ ਬੈਠਾ ਵੀ ਸਭ ਨੂੰ ਰਾਤ ਨੂੰ ਕਰ ਲਿਆ ਅਗਰ ਜਿਹੜਾ ਉਹ ਸਵਾਦ ਵੇਖਿਆ ਅਗਲੇ ਵੇਲੇ ਵਗਿਆ ਨਾ ਹੋਣ ਉਸ ਤੋਂ ਬਾਅਦ ਵਗਿਆ ਤਾਂ ਉਹਨਾਂ ਨੇ ਉਗਾਇਆ ਕਿ ਸਭ ਜਿਹੜਾ ਸ਼ਬਦ ਹੈ ਨਾ ਉਹ ਹੀ ਸਭੂ ਦਾ ਸਰੂਪ ਹੈ ਜਿਹੜਾ ਉਹ ਸ਼ਬਦ ਉਹ ਕਰਤਾਰ ਹੈ ਉਹ ਆਕਾਰ ਰੂਪ ਹੈ ਉਹ ਸਾਰਾ ਬਾਣ ਵੀ ਸਭ ਨੇ ਲਿਖਿਆ ਗੁਰੂ ਪਰਮੇਸ਼ਵਰ ਇੱਕ ਹੋ ਜਾਣ ਜੇ ਅਸੀਂ ਜਾਣ ਲਈਏ ਤਾਂ ਫਿਰ ਬੋਰੀਆਂ ਰੱਖ ਲਓ ਉਹਨੂੰ ਪੀਓਗੇ ਪਕਾਓਗੇ ਖਾਓਗੇ ਨਾ ਨਾਮ ਲੈਣੇ ਆਪਣੀ ਪੂਰੀ ਗੱਲ ਪਰ ਵੀ ਕਰੋ ਬਣਾਓਗੇ 365 ਸਾਲ ਦੇ ਦਿਨ ਸਾਲ ਬਾਅਦ ਤੁਹਾਡੇ 365 ਉਹ ਪੂਰੇ ਹੋ ਜਾਣ ਤੁਸੀਂ ਉਹ ਬੱਚਤਾਂ ਦੀਆਂ ਬੱਚਤਾਂ ਦੇ ਹਥਿਆਰ ਪੜ੍ਹਦੇ ਹੋ ਤੁਸੀਂ ਇੰਨੇ ਘਰੇ ਜਮ੍ਹਾਂ ਕਰਾਓ ਘਰੇ ਬੱਚਾ ਕਿਵੇਂ ਬਣ ਜਾਂਦੇ ਬੜਾ ਜਾ ਕੇ ਅੱਜਕੱਲ੍ਹ ਦੇ ਸਮੇਂ ਵਿੱਚ ਵੇਖਦੇ ਹਾਂ ਉੱਠਿਆ ਜਾਂਦਾ ਰਾਤ ਨੂੰ ਸਵੇਰੇ ਸੋਣਾ ਸਿਨੇਮਾ ਵੇਖਣਾ ਦੋਸਤਾਂ ਮਿੱਤਰਾਂ ਨੂੰ ਮਿਲਣਾ ਇਹ ਸਾਡਾ ਉੱਧਰ ਨੂੰ ਜੀ ਕਰਦਾ ਜਦੋਂ ਅਸੀਂ ਮਿਹਰਬਾਨੀ ਕਰਦੇ ਕਥਾ ਪੜ੍ਹਦੇ ਹਾਂ ਉਹ ਕਿਸ ਤਰ੍ਹਾਂ ਸਵੇਰੇ ਉੱਠਦੇ ਸਨ ਕਿੰਨੇ ਉਹ ਮਜ਼ਬੂਤ ਸਨ ਕਿੰਨੇ ਤਕੜੇ ਸਨ ਕਿਸੇ ਨੂੰ ਬੁਰਾ ਨਹੀਂ ਖਾਣਾ ਦੇ ਆਪਣੇ ਆਪ ਨੂੰ ਮਜ਼ਬੂਤੀ ਇੰਨੀ ਸੀ ਵੀ ਕੋਈ ਆਦਮੀ ਉਹਨਾਂ ਨੂੰ ਗੇੜ ਨਹੀਂ ਲੱਗਦਾ ਇੱਕ ਮੌਲਵੀ ਸੀ ਉਹਨਾਂ ਕੋਲ ਆਉਣ ਜਾਣ ਉਹਨਾਂ ਆਖਿਆ ਬਈ ਮੈਂ ਤੇਰਾ ਮੰਜਾ ਪੁੱਠਾ ਕਰ ਦਿਆਂਗਾ ਮੇਰੇ ਕੋਲ ਇਹੋ ਜਿਹੀ ਕਲਾ ਹੈ ਵਿੱਦਿਆ ਹੈ ਉਹ ਪੂਰੇ ਬੰਦੇ ਬਾਦਲ ਕੋਲ ਗਏ ਨੇ ਤੇ ਉੱਥੇ ਵੀ ਇਹ ਕਹਾਣੀ ਸੀ ਵੀ ਉਹ ਮੰਜਾ ਮੁੰਡਾ ਕਰਦਾ ਸੀ ਪਰ ਜਦੋਂ ਇਸੇ ਭਜਨ ਦਾ ਨਾਂ ਲੈ ਕੇ ਤੇ ਵਾਲਿਆਂ ਨੇ ਸੰਕੋਲ ਮਾਰੀ ਨਾ ਤੇ ਉਹਨਾਂ ਨੇ ਆਖਿਆ ਵੀ ਸਾਨੂੰ ਫੇਰ ਵਾਲਾ ਕੰਮ ਹੈ ਜੋ ਪਹਿਲਾਂ ਬੰਦਾ ਸਿੱਖ ਬਣਿਆ ਤੇ ਸਰਭਾਗ ਸਿੰਘ ਨੂੰ ਆਖਿਆ ਸਰਭਾਗ ਸਿੰਘ ਨੇ ਆਪਣਾ ਮੰਜਾ ਡਾਹਿਆ ਮੰਜੇ 'ਤੇ ਬੈਠੇ ਸਨ ਜਾਂ ਮੰਜਾ ਡਾਹ ਕੇ ਬਹਿ ਗਏ ਉੱਥੇ ਉਹਨੇ ਮੰਤਰ ਪੜਿਆ ਅਤੇ ਤੂੰ ਗੱਲ ਨਾ ਬਣੀ ਉਹਨਾਂ ਨੇ ਆਖਿਆ ਵੀ ਇਹ ਕਰਨਾ ਹੈ ਕਿ ਮੇਰੇ ਕੋਲ ਕੀਤਾ ਉਹਨੇ ਆਖਿਆ ਵੀ ਮੇਰੇ ਘਰ ਚਲੋ ਤੁਹਾਡੇ ਜਾ ਕੇ ਉਹ ਘਰ ਮੰਜਾ ਚੁੱਕਿਆ ਘਰ ਚਲੇ ਗਏ ਘਰ ਜਾ ਕੇ ਮੰਜੇ 'ਤੇ ਬਹਿ ਗਏ ਉਹਦੇ ਉਹਨੂੰ ਫਿਰ ਉਹਨੇ ਮੰਤਰ ਪੜਿਆ ਅਤੇ ਉਹਨੇ ਆਖਿਆ ਵੀ ਤੈਨੂੰ ਅੱਗੇ ਵੀ ਆਖਿਆ ਸੀ ਕਿ ਤੂੰ ਇਹ ਨਾਂ ਕਰ ਭਜਨ ਕਰਦਾ ਹੈ ਅਤੇ ਇਹ ਇੰਨਾ ਚੰਗਾ ਭਜਨ ਹੈ ਸਾਡੇ ਕੋਲ ਸਾਨੂੰ ਸੇਕ ਆਉਂਦਾ ਨੇੜੇ ਚਾਰ ਸਕਦੇ
ਅਜੇ ਤੋਂ ਹੁਣ ਸਾਨੂੰ ਫਿਰ ਇਹਦੇ ਵਾਸਤੇ ਭੇਜਿਆ ਨਾ ਫਿਰ ਬੂਟੇ ਫਿਰ ਕਿ ਜਿਹੜੇ ਜਾਣ ਦਿੰਦੇ ਆ ਜੀ ਗੱਲਾਂ ਉਹ ਦੱਸਦੇ ਨੇ ਵੀ ਜੇ ਅਗਲੇ 'ਤੇ ਕੋਈ ਹਮਲਾ ਨਾ ਆ ਕੇ ਕਰੇ ਤਾਂ ਵਾਪਸ ਉਸ ਮੁੰਡੇ 'ਤੇ ਹੁੰਦਾ ਉਹਨਾਂ ਕਿਹਾ ਸੀ ਫਿਰ ਤੇਰੇ ਵਾਸਤੇ ਬਿਨਾਂ ਕੋਈ ਹੋ ਸਕਿਆ ਖਰਾਬ ਮੌਲਵੀ ਸਬਰ ਆਇਆ ਉਹਨੇ ਆਖਿਆ ਬੜੀਆ ਸੀ ਉਹ ਫਿਰ ਬੜੀਆ ਸੀ ਲੈ ਗਿਆ ਜਾ ਪਾਰਕਿੰਗ ਹੋਈ ਬੜੀਆ ਜਾ ਕੇ ਬੈਠੇ ਉਹਨੇ ਫਿਰ ਮੁੰਡੇ ਪੜਿਆ ਅਤੇ ਉਹ ਉਹਦੇ ਨਾਲ ਉਹਨੇ ਵਰਤੀ ਚਾਹੇ ਮੈਂ ਉਹਨੂੰ ਫੜ ਲਿਆ ਅਤੇ ਉਹਨੂੰ ਕੁੱਟਣ ਲੱਗ ਪਿਆ ਜੀ ਪਾਰਸਲਾਂ ਨੇ ਉਹ ਮੌਲਵੀ ਨੇ ਖਿਲਾਇਆ ਉਹਨਾਂ ਕੋਲ ਅਤੇ ਆਦਮੀ ਦਾ ਧਿਆਨ ਲਾਂਭੇ ਹੋ ਗਿਆ ਨਾ ਉਹਨਾਂ ਦਾ ਧਿਆਨ ਇੱਕੋ ਪਾਸੇ ਸੀ ਨਾਲ ਸਮੇਂ ਜੈਸੇ ਮਿਰਜ਼ਾਏ ਪ੍ਰਾਪਤ ਕਰੇ ਆਪਣਾ ਧਿਆਨ ਮਿਲ ਜਾਏ ਅੰਦਰ ਜਿਹੜਾ ਨਾ ਉਹ ਸਬਰ ਸੁਣਦਾ ਉਹ ਉਹਨੂੰ ਮਾਰ ਦਿੰਦੇ ਨੇ ਅਤੇ ਉਹਦਾ ਧਿਆਨ ਉੱਥੇ ਸਿੱਖ ਗਿਆ ਇਸ ਕਰਕੇ ਉਹ ਮਰਦਾ ਹੈ ਐਸੇ ਰਾਮਾ ਐਸੇ ਹੇਰੋ ਰਾਮ ਅੰਤ ਸਿੱਖ ਕਦੇ ਨਾ ਕਿਹਾ ਜੇ ਇੱਧਰ ਵੀ ਧਿਆਨ ਕਰ ਲਿਆ ਉੱਧਰ ਵੀ ਕਰ ਲਿਆ ਉਹਦੇ ਕੋਲ ਸੁਣਦਾ ਹੋਵੇ ਫਿਰ ਧਿਆਨ ਵੱਡਿਆ ਜਾਂਦਾ ਅਤੇ ਕਮਜ਼ੋਰੀ ਆ ਜਾਂਦੀ ਇੱਕ ਲੱਖ ਰੁਪਏ ਤੁਸੀਂ ਇੱਕ ਆਦਮੀ ਨੇ ਦੇ ਦਿਓ ਤੁਸੀਂ ਨਹੀਂ ਇੰਨੀ ਲੈ ਜਾਂਦਾ ਕਿਉਂਕਿ ਉਹ ਡੱਬ ਤੁਸੀਂ ਰੁਪਏ ਰੁਪਇਆ ਕਰਕੇ ਲੱਖ ਆਦਮੀ ਨੂੰ ਮੰਨਦੇ ਤਾਂ ਤੁਸੀਂ ਨਹੀਂ ਆਉਂਦਾ ਤੁਸੀਂ ਕਰੋ ਮਰਿਆਦਾ ਰੱਖੋ ਸਬਰਾਂ ਵੱਲ ਧਿਆਨ ਰੱਖੋ ਕਿਸੇ ਚੀਜ਼ ਦਾ ਕੋਈ ਅਸਰ ਨਹੀਂ ਹੁੰਦਾ ਕੋਈ ਸੰਗ ਆਉਂਦੀ ਜਦੋਂ ਵੀ ਆਉਂਦੇ ਮੇਰੇ ਪੁਰਾਣੇ ਦੀ ਆਪ ਕਰਤਾ ਪੁਰਾਣੇ ਦੀ ਆਪਣੀ ਦੁਨੀਆਂ ਦੀ ਕਿਰਦਾਰ ਮੇਰਾ ਨਾਮ ਉਹਨੇ ਪੁਰਾਣੇ ਚੀਜ਼ ਪਾਸੇ ਮੇਰੇ ਕੋਲ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਆਉਂਦੀਆਂ ਨੇ ਸਾਡੇ ਉਹ ਜਿਹੜੇ ਇੱਕ ਦਰਸ਼ਨ ਲਿਆ ਕੇ ਮਾਰਤਾ ਹੁੰਦਾ ਉਹਦਾ ਮੁੰਡਾ ਬਿਲਾ ਬਿਲਾ ਮਾਰੇ ਨਾਮ ਨਹੀਂ ਯਾਦ ਕੀਆ ਉਹ ਛੋਟਾ ਜਿਹਾ ਸੀ ਮੇਰਾ ਖਿਆਲ ਹੈ ਉਹ ਚਾਰ ਸਾਢੇ ਚਾਰ ਪੰਜ ਚਾਰ ਛੇ ਸਾਲ ਦੇ ਮੁੰਡਾ ਬਿਮਾਰ ਹੈ ਸੱਤ ਸਾਲ ਦਾ ਹੋਏਗਾ ਉਹ ਬਿਮਾਰ ਹੋਇਆ ਅਤੇ ਚੰਗੇ ਸ਼ਰਧਾਲੂ ਪੂਰੇ ਨਾਨਾ ਅਤੇ ਨਾਨੀ ਸਾਡੇ ਭਾਈ ਸਾਹਿਬ ਰਾਈ ਹੋਣਾ ਜੀ ਆਈ ਨਾਨੇ ਨੇ ਉਹ ਵੀ ਆਪਣਾ ਪਿੰਡ ਬਾਹਰ ਵੀ ਕਰਦਾ ਹੈ ਉਹ ਵੀ ਉੱਥੇ ਆਉਂਦੀ ਅਤੇ ਹੋ ਜਾਂਦੇ ਹਨ ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿਉਂਕਿ ਉਹਦੇ 'ਤੇ ਅਸਰ ਹੀ ਸੀ ਮੈਂ ਤੈਨੂੰ ਕੀ ਹੁੰਦਾ ਕਹਿੰਦਾ ਜਦੋਂ ਵੇਖੇ ਕਾਲੇ ਕਾਲੇ ਡਰਾਉਣੇ ਡਰਾਉਣੇ ਦਿੱਤੇ ਮੈਨੂੰ ਡਰਾਉਂਦੇ ਨੇ ਬੜੇ ਉੱਥੇ ਇੱਕ ਮੰਜਾ ਬਣਾਇਆ ਲੱਕੜਾਂ ਦਾ ਪੂਰਾ ਮੰਜੇ ਦਾ ਰਾਜ ਚਾਹੀਦਾ ਜਿਹਦੇ ਤਾਰਾਂ ਨੂੰ ਕਮਜ਼ੋਰ ਉਹ ਠੀਕ ਹੋ ਸਕਦਾ ਮੈਂ ਇਹਨੂੰ ਮੰਜੇ ਦਾ ਰਾਜ ਵੀ ਕਰਾ ਦਿੱਤਾ ਮਹੀਨਾ ਇੱਕ ਰਾਜ ਕੀਤਾ ਮੰਜੇ ਦਾ ਅਤੇ ਉਹ ਬਹੁਤ ਘੱਟ ਉਹਦੇ ਦੌਰੇ ਪਾਇਆ ਹੈ ਫਿਰ ਉਹਨਾਂ ਨੂੰ ਆਖਿਆ ਉਹਨਾਂ ਕਹਿੰਦੇ ਨਹੀਂ ਅੱਗੇ ਵੀ ਕਦੇ ਘੱਟ ਜਾਂਦੇ ਸਨ ਅਤੇ ਦੌਰੇ ਮੰਨਣ ਨੂੰ ਜੀ ਕਹਿਣਾ ਪੈ ਇੱਕ ਮਹੀਨਾ ਹੋਰ ਕਰੋ ਇੱਕ ਮਹੀਨਾ ਹੋਰ ਸੀ ਤਾਂ ਬਿਲਕੁਲ ਦੌਰੇ ਪੈਣੇ ਹਟ ਜਾਂਦੇ ਮਸਾਂ ਹੀ ਉਹ ਮੰਨੇ ਠੀਕ ਹੈ ਬਿਲਕੁਲ ਇੱਧਰ ਨੂੰ ਬਹੁਤ ਧਿਆਨ ਰੁਚੀ ਇਸ ਵਾਸਤੇ ਆਦਮੀ ਰਾਤ ਨੂੰ ਤੁਸੀਂ ਭੇਜੋ ਕਿ ਜਿਹਨੂੰ ਡਰਾ ਹੋਇਆ ਹੋਵੇ ਨਾ ਉਹ ਖੱਟੇੜਾ ਬੂਟਾ ਖਲੋਤਾ ਹੋਵੇ ਜੋ ਆਪੇ ਦਾ ਉੱਥੇ ਪੂਰਤਾ ਭੱਜ ਗਿਆ ਹੁੰਦਾ ਅਤੇ ਜਿਹੜਾ ਬੰਦਾ ਨਾ ਡਰਨ ਵਾਲਾ ਹੋਵੇ ਉਹ ਪੂਰਤਾ ਤੋਂ ਭੱਜ ਜਾਂਦਾ ਇੱਕ ਸੰਤ ਅਮਰ ਸਿੰਘ ਹੋਈ ਸਨ ਜਿਹੜਾ ਵਾਰੀ ਕਰਦੇ ਉਹ ਕੀਰਤਨ ਲੈ ਕੇ ਜਿਹੜੇ ਜਿਹੜਾ ਵਾਰੀ ਕਹਿੰਦੇ ਉਹ ਬੜਾ ਭਾਈ ਪਾਣੀ ਕਰਦੇ ਰਾਤ ਦਾ ਕੰਮ ਕਰਦੇ ਹਨ ਆਪ ਖੋ ਕੇ ਰਾਤ ਦੇ 12 ਵਜੇ ਤੋਂ ਆ ਜਾਣੇ ਪਰ 2 ਵਜੇ ਉੱਠ ਕੇ ਸਨਾਨ ਨਹੀਂ ਕਰਦੇ ਮੈਂ ਭਰਾਵਾਂ ਨੂੰ ਆਖ ਰੱਖਿਆ ਸੀ ਵੀ ਜੇ ਮੈਂ ਮੈਨੂੰ ਕਿਸੇ ਵਿਆਹ ਸ਼ਾਦੀ ਵਿੱਚ ਕਿਸੇ ਕੰਮ ਲਿਜਾਣਾ ਅਤੇ ਰਾਤ ਮੇਰੀ ਲੱਗਦਾ ਜੀ ਤੁਸੀਂ ਰਾਤ ਮੈਂ ਜੀ ਲਿਜਾਉਣਾ ਮੈਂ ਰਿਜਵ ਏਰੀਆ ਕਿੰਨੇ ਸਾਲ ਹੋ ਇੱਕ ਵਜੇ ਤੋਂ ਉਹਨਾਂ ਨੇ ਬਿਲਕੁਲ ਉਹਨਾਂ ਨੇ ਕਿਸੇ ਜਲੰਧਰ ਵਰਤਾ ਸੀ ਉਹਦੇ ਸਾਹਮਣੇ ਜਿਹੜਾ ਸੀ ਜਿਹੜੀ ਉਹਨਾਂ ਨੇ ਮੁੱਲ ਲੈ ਕੇ ਫਿਰ ਵਰਤਿਆ ਬਣਾਈ ਉੱਥੇ ਉਹ ਖਿਆਲ ਕਰਨ ਬੈਠੇ ਅਤੇ ਉਹਨਾਂ ਨੂੰ ਧੱਕਾ ਵੱਜਿਆ ਉਹਨਾਂ ਨੇ ਆਖਿਆ ਤੈਨੂੰ ਕੱਢ ਕੇ ਇੱਥੋਂ ਮੈਂ ਵਰਤਿਆ ਬਣਾਉਂਦੀ ਅਤੇ ਤੂੰ ਮੈਨੂੰ ਕੌਣ ਧੱਕਾ ਵਾਲਾ ਸਾਹਿਬ ਜੀ ਉੱਥੇ ਉਹਨਾਂ ਨੇ ਵਰਤਿਆ ਬਣਾਈ ਉਹ ਕਹਿੰਦੀ ਵਰਤਿਆ ਵੀ ਵਰਤਿਆ ਇੱਥੇ ਇੰਨੀ ਵਧੀਆ ਗੱਲ ਸੀ ਸਾਡੀ ਕਰਮ ਨਹੀਂ ਕੀ ਲਿਆ ਸਿੰਘ ਸਗੂ ਰਾਮ ਸਿੰਘ ਵਾਲੇ ਬੜੀਆਂ ਢਾਈ ਜਿਹਨਾਂ ਨੇ ਉਹਨਾਂ ਨੇ ਜਾ ਕੇ ਸੱਤੀ ਦੀ ਜਗ੍ਹਾ ਸੀ ਉੱਥੇ ਜਾ ਕੇ ਸੌਂ ਲੱਗੇ ਅਤੇ ਸੇਕ ਨੇ ਲਿਆ ਸੇਕ ਨੇ ਲਿਆ ਅਤੇ ਆਪਣੇ ਸੇਕ ਨੇ ਕਰਦਾ ਹਾਂਜੀ ਉਹ ਠੰਡੀ ਕਰ ਲਈ ਹੈ ਠੰਡੀ ਪਹਿਲਾਂ ਕਰਦਾ ਸੀ ਜੀ ਉੱਥੇ ਪਿਸ਼ਾਬ ਕਰਦਾ ਸਿੱਖ ਦਾ ਪਿਸ਼ਾਬ
ਜਿਹੜੀਆਂ ਚੀਜ਼ਾਂ ਨਾਲ ਇੰਨਾ ਤਗੜਾ ਉਹ ਦਰਦ ਪਾਈਆਂ ਜਿਹੜੀਆਂ ਹੈ ਦੁੱਖ ਸਭ ਸੇਵਾ ਜਾਮ ਲਗਾ ਲਿਖਿਆ ਕਿ ਮਾਸ ਜੀ ਮਾਸ ਜਾਂਦੇ ਤੁਸੀਂ ਸਾਨੂੰ ਇੱਕ ਘੰਟਾ ਆਖਿਆ ਜਾਂ ਫਿਰ ਇੱਕ ਘੰਟਾ ਦੋ ਘੰਟੇ ਆਖਿਆ ਹੌਲੀ ਹੌਲੀ ਕੋਸ਼ਿਸ਼ ਕਰੋ ਕਿ ਜਿੰਨਾ ਵੱਧ ਹੋਵੇ ਤੁਸੀਂ ਨਕੇ ਛੱਡ ਦਿਓ ਥੋੜੀ ਵਿਹਾਰ ਕਰ ਦਿਓ ਵਿਹਲੇ ਹੋ ਗਏ ਆਪਣੇ ਕਾਫੀ ਦੇਰ ਤੋਂ ਗੁਰਬਾਣੀ ਦਾ ਕੀਰਤਨ ਵਿਖਿਆਨ ਸੁਣਿਆ ਗੁਰੂ ਜਸ ਸਰਵਣ ਕੀਤਾ ਬਾਣੀ ਸਾਰੀ ਜਿਹੜੀ ਹੈ ਗੁਰੂ ਦਾ ਜਸ ਹੈ ਗੁਰੂ ਕੀ ਚੀਜ਼ ਹੈ ਸਿੱਖ ਕੀ ਹੈ ਦੋਵਾਂ ਦੇ ਆਪਸ 'ਚ ਕੀ ਸੰਬੰਧ ਨੇ ਸੰਬੰਧ ਜੁੜੇ ਕਿਸ ਤਰ੍ਹਾਂ ਰਹਿ ਸਕਦੇ ਨੇ ਬਹੁਤ ਸਾਰਾ ਇਸੇ ਗੱਲ ਦੇ ਉੱਤੇ ਹੀ ਹੈ ਉਹ ਚੀਜ਼ ਜਿਹੜੀ ਹੈ ਦੁਨੀਆਂ 'ਤੇ ਕਿਸੇ ਵੀ ਤਰ੍ਹਾਂ ਪ੍ਰਾਪਤ ਨਹੀਂ ਹੁੰਦੀ ਉਹ ਸਤਿਗੁਰੂ ਨੂੰ ਪ੍ਰਾਪਤ ਹੁੰਦੀ ਹੈ ਇਸ ਕੰਮ ਵਾਸਤੇ ਜਿਹੜਾ ਕੰਮ ਕੋਈ ਦੁਨੀਆਂ 'ਤੇ ਨਹੀਂ ਕਰ ਸਕਦਾ ਉਹ ਕੰਮ ਵਾਸਤੇ ਉਹ ਕੀ ਕੰਮ ਹੈ ਅਸੀਂ ਇਸ ਸੰਸਾਰ 'ਤੇ ਆਏ ਹੋਏ ਹਾਂ ਕੁਝ ਦਿਨ ਗਿਣ ਕੇ ਸਾਡੇ ਬੱਚੇ ਲੱਗੇ ਨੇ ਉਨੇ ਦਿਨਾਂ ਬਾਅਦ ਅਸਾਂ ਚਲੇ ਹੀ ਜਾਣਾ ਸਾਨੂੰ ਰੋਕ ਨਹੀਂ ਸਕਦੇ ਇਸ ਤੋਂ ਬਾਅਦ ਜਿੱਥੇ ਜਾਣਾ ਹੈ ਉਹ ਥਾਂ ਕਿਸ ਤਰ੍ਹਾਂ ਦਾ ਹੈ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਬਾਣੀ ਪੜ੍ਹੀ ਜਾਏ ਸਤਿਗੁਰੂ ਨੂੰ ਮਿਲ ਕੇ ਉਸ ਚੀਜ਼ ਦੀ ਪ੍ਰਾਪਤੀ ਕੀਤੀ ਜਾਏ ਕਿ ਸਾਡਾ ਸਾਹ ਚੰਗਾ ਬਣ ਗਿਆ ਕਿਉਂਕਿ ਇਹ ਸਮਝਦੇ ਹੋ ਅੱਜ ਕੱਲ੍ਹ ਅਸੀਂ ਸਾਰੇ ਇਹ ਸਮਝਦੇ ਹਾਂ ਕਿ ਸਾਇੰਸ ਵਾਲਿਆਂ ਨੇ ਬੜੀ ਤਰੱਕੀ ਕੀਤੀ ਹੈ ਵਾਕਈ ਠੀਕ ਹੈ ਉਹ ਸਾਇੰਸ ਵਾਲੇ ਜਿਹੜੇ ਨੇ ਉਹ ਆਪਣੇ ਕੰਮ 'ਚ ਬੜੇ ਸਾਥ ਨੇ ਮਿਹਨਤ ਬੜੀ ਕਰਦੇ ਨੇ ਆਪਣੇ ਕੰਮ ਅਸੀਂ ਆਪਣੇ ਕੰਮ ਦੀ ਮਿਹਨਤ ਨਹੀਂ ਕਰਦੇ ਅਭਿਆਸ ਨਹੀਂ ਕਰਦੇ ਅਤੇ ਉਹ ਆਪਣੇ ਕੰਮ 'ਚ ਇੰਨੇ ਦੂਰ ਚਲੇ ਗਏ ਨੇ ਚੰਦਰਮਾ 'ਤੇ ਚਲੇ ਗਏ ਨੇ ਹੁਣ ਵਾਚ ਬੜਿਆ ਸੀ ਕਿ 5 ਆਦਮੀ ਅਮਰੀਕਾ ਦੇ 6 ਸਾਲ ਵਾਸਤੇ ਪਤਾ ਨਹੀਂ ਕਿਹੜੇ ਗ੍ਰਹਿ ਦਿੱਤੇ ਬਹੁਤ ਦੂਰ ਗਏ ਤੁਸੀਂ ਇਹ ਹਿਸਾਬ ਲਾ ਲਓ ਵੀ 6 ਸਾਲ ਵਾਸਤੇ ਕਿਸੇ ਆਦਮੀ ਨੂੰ ਹਵਾਈ ਜਹਾਜ਼ ਚਾੜ ਦਿੱਤਾ ਜਾਵੇ ਅਤੇ ਉਹਨੂੰ ਕਿਸ ਤਰ੍ਹਾਂ ਲੱਗਦਾ ਪਰ ਉਹ ਆਪਣੇ ਕੰਮ 'ਚ ਇੰਨੇ ਤਾਕ ਨੇ ਉਹ ਪਰਵਾਹ ਨਹੀਂ ਕਰਦੇ ਸੀ ਅਸੀਂ ਪਰ ਜਿਹੜੇ ਉਹ ਆਦਮੀ ਇੰਨੇ ਦੂਰ ਗਏ ਨੇ ਉਹਨਾਂ ਨੇ 6 ਸਾਲਾਂ ਨੂੰ ਵਾਪਸ ਆਉਣਾ ਅਤੇ ਉਹਨਾਂ ਨੂੰ ਪੁੱਛਿਓ ਵੀ ਮਰਨ ਤੋਂ ਬਾਅਦ ਆਦਮੀ ਜਿੱਥੇ ਜਾਂਦਾ ਉੱਥੇ ਸਾਥ ਕਿਸ ਤਰ੍ਹਾਂ ਮਿਲਦਾ ਨਹੀਂ ਲੱਗ ਸਕਦਾ ਗੁਰੂ ਅੰਗਦ ਦੇ ਬਾਦਸ਼ਾਹ ਨੇ ਸੋਚ ਸਾਗਤ ਲਿਖਿਆ ਸਭਨਾ ਮਰਨਾ ਆਇਆ ਵਿਛੋੜਾ ਸਭਨਾ ਪੁੱਛੋ ਜਾਏ ਸਿਆਣਿਆਂ ਅੱਗੇ ਮਿਲਣ ਜਿਹੜਾ ਉਹ ਕਿਹੜੇ ਸਿਆਣੇ ਹੋਣ ਜਿਹੜੇ ਇਹ ਦੱਸਣ ਕਿ ਅੱਗੇ ਮਿਲਣਾ ਕਿਹਨਾਂ ਦਾ ਹੋ ਸਕਦਾ ਸਾਇੰਸ ਨੇ ਬਹੁਤ ਤਰੱਕੀ ਕੀਤੀ ਹੈ ਬੜੀ ਮਿਹਨਤ ਕਰਦੇ ਨੇ ਲੋਕ ਪਰ ਉਸ ਚੀਜ਼ ਦੀ ਪਹੁੰਚ ਨਹੀਂ ਹੋ ਸਕੀ ਅਜੇ ਤੁਸੀਂ ਸਭ ਜਾਣਦੇ ਹੋ ਕਿ ਸਾਡੇ ਇਸ ਧਰਤੀ ਦੇ ਗ੍ਰਹਿ ਤੋਂ ਬਿਨਾਂ ਬਾਕੀ ਜਿਹੜੇ ਉੱਪਰਲੇ ਗ੍ਰਹਿ ਨੇ ਉਹਨਾਂ ਵਿੱਚ ਜ਼ਿੰਦਗੀ ਨਹੀਂ ਹੈ ਉੱਥੇ ਕੋਈ ਯੋਧਾ ਨਹੀਂ ਪਰ ਕਈ ਹੈਰਾਨ ਕਰ ਦੇਣ ਵਾਲੀ ਗੱਲਾਂ ਨੇ ਉਹ ਉਹਨਾਂ ਨੂੰ ਉਹਨਾਂ ਗੱਲਾਂ ਨੂੰ ਦਾ ਪ੍ਰਚਾਰ ਨਹੀਂ ਹੁੰਦਾ ਕਿਉਂਕਿ ਉਸਦੇ ਪੱਖ 'ਚ ਬਹੁਤ ਘੱਟ ਬੰਦੇ ਰਹਿ ਗਏ ਉਹ ਕੀ ਗੱਲ ਹੈ ਬਾਹਰ ਵਿੱਚ ਇੱਕ ਲੇਖ ਛਪਿਆ ਲਾਈਫ ਆਫਟਰ ਡੈਥ ਡਾਕਟਰ ਬਲਬੀਰ ਸਿੰਘ ਹੈਗੇ ਨੇ ਉਹ ਸਕੂਲ ਦੇ ਪ੍ਰਿੰਸੀਪਲ ਨੇ ਉਹਨਾਂ ਨੇ ਲਿਖਿਆ ਕਿ ਮੇਰਾ ਲੜਕਾ ਲੜਾਈ ਕਰ ਗਿਆ ਮੈਂ ਕੋਸ਼ਿਸ਼ ਕੀਤੀ ਕਿ ਮੈਂ ਉਹਨੂੰ ਕਿਸੇ ਤਰ੍ਹਾਂ ਮਿਲ ਸਕਾਂ ਮੈਂ ਉਹਨੂੰ ਕਿੰਨੇ ਚਿਰ ਬਾਅਦ ਉਹਨੂੰ ਯਾਦ ਨੂੰ ਕਿੰਨੇ ਚਿਰ ਬਾਅਦ ਉਹਨੂੰ ਮਿਲੇ ਉਹਨਾਂ ਨੇ ਮਿਲਿਆ ਉਹ ਲੜਕਾ ਮਿਲਣਾ ਸ਼ੁਰੂ ਹੋ ਗਿਆ ਉਹਨਾਂ ਨੂੰ ਅਤੇ ਉਹਨਾਂ ਨੇ ਦੱਸਿਆ ਕਿ ਉਹ
ਆ ਕੇ ਮਿਲਦਾ ਸੀ, ਮੇਰੇ ਨਾਲ ਗੱਲਾਂ ਬਾਤਾਂ ਕਰਦਾ ਸੀ। ਤੇ ਕੁਛ ਮਹੀਨਿਆਂ ਬਾਅਦ ਉਹਨੇ ਆਖਿਆ ਘਰ ਲੜਕਾ ਹੋ ਕੇ ਕੁਝ ਭਤੀਜੇ ਦੇ ਘਰ ਕਿਸੇ ਸਲੇਖ ਪੈਦਾ ਹੋਣਾ, ਹੁਣ ਆਏ ਤੋਂ ਬਾਅਦ ਤੁਹਾਨੂੰ ਮੈਂ ਨਹੀਂ ਮਿਲਦਾ। ਫਿਰ ਉਹਨੂੰ ਉਹਨਾਂ ਨੇ ਪੁੱਛਿਆ ਵੀ ਤੂੰ ਰਹਿੰਦਾ ਕਿੱਥੇ ਆ, ਉਹਨੇ ਆਖਿਆ ਮੈਂ ਜੁਪੀਟਰ ਗ੍ਰਹਿ 'ਤੇ ਰਹਿੰਦਾ, ਜੁਪੀਟਰ ਗ੍ਰਹਿ 'ਤੇ ਲਾਈਫ ਨਹੀਂ ਤਾਂ ਉਹ ਕਿਸੇ ਰਹਿੰਦਾ ਹੋਏਗਾ। ਫਿਰ ਉਹਨਾਂ ਨੇ ਪੁੱਛਿਆ ਕਿ ਉਹ ਇਕੱਲੇ ਨਹੀਂ ਨਾ, ਉਹਨੇ ਆਖਿਆ ਨਹੀਂ ਮੈਨੂੰ ਉਡੀਕਦੇ ਸਨ ਬੜੇ ਸਾਰੇ, ਕੌਣ ਕੌਣ ਸਨ ਮੇਰੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ, ਅਤੇ ਉਹ ਕਦੋਂ ਆ ਰਿਹਾ, ਉਹਦਾ ਹੋਰ ਬੜੇ ਮਿਲ, ਉਹ ਕਿਹੜਾ ਥਾਂ ਹੈ ਜਿੱਥੇ ਉਹਦੇ ਨੇ ਸਾਰੀ ਦੁਨੀਆਂ ਖੋਜ ਮਾਰੀ ਹੈ, ਸਾਇੰਸ ਨੂੰ ਨਹੀਂ ਪਤਾ ਲੱਗਾ, ਉਹ ਵੀ ਉੱਥੇ ਜਿਹੜਾ ਪ੍ਰਿੰਸੀਪਲ ਸਕੂਲ ਦਾ ਸਾਇੰਸ ਜ਼ਰੂਰ ਪੜ੍ਹਿਆ ਹੋਏਗਾ, ਲੇਕਿਨ ਉਹ ਇਹ ਦੇਖਦਾ ਕਿ ਇਹ ਗੱਲ ਇਸ ਤਰ੍ਹਾਂ ਮੈਨੂੰ ਲੱਗਦਾ ਮਿਲਿਆ ਮਿਲਿਆ ਜੋ ਇੱਥੇ ਇਹੋ ਜਿਹੇ ਥਾਂ 'ਚ ਨਹੀਂ ਗਾ। ਇੱਥੇ ਫਿਰ ਲੰਮੇ ਚੌੜੇ ਗੇੜ ਨੇ ਆਪਣਾ ਸਿਰਫ ਮਤਲਬ ਇਹ ਹੈ ਕਿ ਇੱਥੋਂ ਇਸ ਸੰਸਾਰ ਤੋਂ ਜਾਣਾ ਹੈ, ਚੰਗਾ ਥਾਂ ਪ੍ਰਾਪਤ ਹੋਵੇ ਜਿਸ ਦੇ ਕਾਰਨ ਸਾਨੂੰ ਇਹ ਗੇੜੇ ਦੁਨੀਆਂ ਦੇ ਵਿੱਚ ਸਾਨੂੰ ਨਾ ਮਾਰਨੇ ਪੈਣ ਬਾਹਰ। ਉਹ ਸਗੁਰਾਂ ਨੇ ਜਿਸ ਤਰ੍ਹਾਂ ਤਰੀਕਾ ਦੱਸਿਆ ਕਿ ਮਨ ਸਾਫ਼ ਹੋਵੇ, ਮਤ ਸਾਫ਼ ਹੋਵੇ ਤਾਂ ਤਾਂ ਹੀ ਉਸ ਪਾਸੇ ਤੁਰਿਆ ਜਾ ਸਕਦਾ, ਕਿਉਂਕਿ ਉਸ ਚੀਜ਼ ਦਾ ਸੰਬੰਧ ਸਿੱਧਾ ਮਨ ਨਾਲ ਹੈ। ਉਸ ਨੂੰ ਅਸੀਂ ਜਿਹਨੂੰ ਫਿਜ਼ੀਕਲੀ ਆਖਿਆ ਜਾਂਦਾ ਹੈ ਜਾਂ ਹੱਥਾਂ ਪਾਵਾਂ ਨਾਲ ਕੋਈ ਕਰਕੇ ਨਹੀਂ ਪ੍ਰਾਪਤ ਕਰ ਸਕਦੇ, ਉਸ ਨੂੰ ਮਨ ਨਾਲ ਹੀ ਪ੍ਰਾਪਤ ਕੀਤਾ ਜਾ ਸਕਦਾ। ਅਤੇ ਮਨ ਨੂੰ ਬਹੁਤ ਸਾਧਨ ਦੀ ਲੋੜ ਹੈ, ਬਾਣੀ ਵਿੱਚ ਸਗੁਰਾਂ ਨੇ ਇਸ ਤਰ੍ਹਾਂ ਲਿਖ ਦਿੱਤਾ ਕਿ ਮਨ ਸਾਧੇ ਸਭ ਸਿੱਧ। ਸਵਾਮੀ ਵਿਵੇਕਾਨੰਦ ਜੀ ਜਾ ਰਹੇ ਸਨ ਅਤੇ ਕੋਈ ਪੁਲਿਸ ਵਾਲੇ ਜਾਂ ਫੌਜ ਵਾਲੇ ਉੱਤੇ ਨਿਸ਼ਾਨੇ ਲਾਉਂਦੇ ਸਨ, ਉਹਨਾਂ ਨੇ ਆਖਿਆ ਮੈਨੂੰ ਬੰਦੂਕ ਦਿਓ, ਉਹਨਾਂ ਨੂੰ ਬੰਦੂਕ ਦਿੱਤੀ, ਉਹਨੇ ਆਖਿਆ ਵੀ ਇਹ ਦੱਸਦੇ ਚਲਾਉਣੀ ਕਿਵੇਂ, ਉਹ ਕਹਿੰਦੇ ਤੁਸੀਂ ਨਿਸ਼ਾਨਾ ਕੀ ਮਾਰੋ, ਤੁਹਾਨੂੰ ਚਲਾਉਣੀ ਚਾਹੁੰਦੀ ਨੇ, ਉਹਨਾਂ ਕਿਹਾ ਮੈਂ ਚਲਾਈ ਨਹੀਂ ਕਦੇ, ਮੈਨੂੰ ਦੱਸ ਦਿਓ। ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਨਿਸ਼ਾਨਾ ਵਰਤਣਾ ਹੈ, ਕੁਛ ਕਰਨਾ, ਉਹਨਾਂ ਨੇ ਉਹਦੇ ਮੁਤਾਬਕ ਚਲਾਈ ਅਤੇ ਪਹਿਲਾਂ ਨਿਸ਼ਾਨਾ ਠੀਕ ਥਾਂ 'ਤੇ ਮਾਰਿਆ। ਉਹਨਾਂ ਨੇ ਪੁੱਛਿਆ ਵੀ ਇਹ ਕਿਸ ਤਰ੍ਹਾਂ, ਉਹਨਾਂ ਨੇ ਇਹੋ ਗੱਲ ਦੱਸੀ ਕਿ ਮਨ ਸਾਧਦੇ ਸਭ, ਮੈਂ ਆਪਣੇ ਮਨ ਨੂੰ ਸਾਧਿਆ ਜਿੱਥੇ ਮੈਂ ਇਹਨੂੰ ਭੇਜਿਆ ਉੱਥੇ ਠੀਕ ਕਰ ਦਿੱਤਾ। ਸੋ ਮਨ ਨੂੰ ਸਾਫ਼ ਕਰਨ ਵਾਸਤੇ ਗੁਰਬਾਣੀ ਅਨੁਸਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਪਜੀ ਸਾਹਿਬ ਵਿੱਚ ਲਿਖਿਆ, ਆਪਾਂ ਰੋਜ਼ ਪੜ੍ਹਦੇ ਹਾਂ ਜਪਜੀ ਸਾਹਿਬ, ਭਰੀਆ ਹੱਥ ਪੈਰ ਤਨ ਦੇ, ਸਰੀਰ 'ਤੇ ਮਿੱਟੀ ਲੱਗ ਗਈ ਹੈ, ਪਾਣੀ ਧੋਤਾ ਉਪਲਬ ਕੇ ਪਾਣੀ ਨਾਲ ਸਾਫ਼ ਹੋ ਜਾਏਗਾ, ਮੂਤਪਰੀ ਸੀ ਕੱਪੜ ਹੋਏ ਜੇ ਸਾਬਣ ਲਈ ਆ, ਉਸ ਨੂੰ ਸਾਬਣ ਨਾਲ ਸਾਫ਼ ਕੀਤਾ ਜਾਂਦਾ। ਅੱਗੇ ਹੈਗਾ ਭਰੀਆ ਮੱਧ ਪਾਪਾ ਤੈ ਸੰਗ ਉਹ ਟੋਪਾ ਨਾਵਾ ਚੜ੍ਹ, ਸਿਰਫ ਨਾਮ ਨਾਲ ਹੀ ਨਹੀਂ, ਨਾਮ ਦਾ ਰੰਗ ਜਿਸ ਵੇਲੇ ਚੜ੍ਹ ਜਾਵੇ ਫਿਰ ਉਹ ਟੋਪੀ ਜਾਂਦੀ। ਇਹ ਤੁਸੀਂ ਇਸ ਦੁਨੀਆ 'ਚ ਵੇਖਦੇ ਹੋ, ਸਾਡੇ ਦੇਸ਼ ਵਿੱਚ ਭਾਰਤ ਵਿੱਚ ਵੀ ਬਹੁਤ ਮਸੀਤਾਂ ਮੰਦਰ ਗੁਰਦੁਆਰੇ ਬਹੁਤ, ਤੁਸੀਂ ਜਾ ਕੇ ਕਿਤੇ ਵੇਖਿਓ ਕਿ ਨਾਮ ਸਿਮਰਨ ਕਿੱਥੇ ਹੁੰਦਾ, ਦੇਖ ਕੇ ਫਿਰ ਦੱਸ ਦਿਆ ਜੀ ਜਾ ਕੇ ਮੂਹ ਨਾਮ ਸਿਮਰਨ ਕਿਤੇ ਧਿਆਨ ਵਿੱਚ ਨਹੀਂ ਹੁੰਦਾ ਵੀ ਤੁਸੀਂ ਮੈਂ ਕਿੱਥੇ ਕਰਾਉਂਦੇ ਹੋ, ਇਹ ਵੱਖਰੀ ਗੱਲ ਹੈ ਕੋਈ ਆਪਣਾ ਵੱਖਰਾ ਬਹਿ ਕੇ ਕਰਦਾ ਹੋਵੇ ਵੀ ਨਾਮ ਨਹੀਂ ਨਾ ਹੁੰਦਾ ਕਿਸੇ ਚੀਜ਼ ਦਾ। ਸੋ ਇਹਦੇ ਵਾਸਤੇ ਜੋ ਸਗੁਰਾਂ ਨੇ ਬਾਣੀ ਦੁਆਰਾ ਲਿਖਿਆ ਗੁਰ ਕੀ ਮੱਧ ਹੁੰਦੇ ਧਿਆਨ ਨੇ ਭਗਤ ਬਿਨਾ ਤੁਹਾਨੂੰ ਦੇਖਿਆ, ਭਾਈ ਸਾਹਿਬ ਸਗੁਰਾਂ ਦੀ ਕਿਰਪਾ ਨਾਲ ਸਾਹ ਸੰਸਾਰ ਵਿੱਚ 40-50 ਸਰੀਰ ਨੇ, ਕਦੇ ਘੱਟਦੇ ਵੱਧਦੇ ਰਹੇ ਨੇ, ਵਿਚਾਰੇ ਰਹੇ ਕੋਈ ਆ ਜਾਂਦੇ, ਉਹ ਅੱਠ ਸਾਰੇ ਅੱਠ ਦੇ ਨਾਮ ਜ਼ਰੂਰ ਕਰਦੇ। ਇਹ ਨਹੀਂ ਕਿ ਉਹ ਵਿਹਲੇ ਨੇ ਜਾਂ ਅਨਪੜ੍ਹ ਨੇ, ਬੀ ਕੌਮ ਕਾਮਰਸ ਪੜ੍ਹਦੇ ਮੁੰਡੇ ਜਿਹੜੇ ਨੇ ਉਹ ਵੀ ਉੱਥੇ ਜਾ ਕੇ ਨਾਮ ਸਿਮਰਨ ਕਰਦੇ ਨੇ, ਅਤੇ ਉਹ ਸਮਝਦੇ ਨੇ ਜਾ ਕੇ ਕਿਸੇ ਬੱਚੇ ਨੇ ਆਪਣੇ ਪਿਤਾ ਨੂੰ ਚਿੱਠੀ ਲਈ, ਅਤੇ ਇੱਥੇ ਜਾ ਕੇ ਪਤਾ ਲੱਗਿਆ ਕਿ ਆਨੰਦ ਕੀ ਸੀ, ਉਹ ਚੀਜ਼ ਅੰਦਰ ਪ੍ਰਾਪਤ ਹੋਵੇ ਤਾਂ ਸਾਡਾ ਇੱਥੋਂ ਦਾ ਜਿਹੜਾ ਲੇਖਾ ਜੋਖਾ ਉਹ ਸਾਰਾ ਠੀਕ ਹੋ ਸਕਦਾ। ਤੁਸੀਂ ਆਪੋ ਆਪਣੇ ਘਰਾਂ ਵਿੱਚ ਦੇਖੇ ਹੋ, ਉਹ ਵੀ 8-8 ਘੰਟੇ ਕਰਦੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਕੱਲ੍ਹ 8 ਘੰਟੇ ਦੀ ਦਿਹਾੜੀ ਗਿਣੀ ਜਾਂਦੀ ਹੈ, ਉਹ ਵਾਧੂ ਨਹੀਂ ਕਰਦੇ, ਮਸਾਂ ਦਿਹਾੜੀ ਪੂਰੀ ਹੁੰਦੀ ਹੈ 8 ਘੰਟੇ, ਅਤੇ ਆਪਾਂ 1 ਘੰਟਾ ਵੀ ਨਹੀਂ ਕਰਦੇ। ਤੁਸੀਂ ਇੱਥੇ ਘਰਾਂ 'ਚ ਬੈਠੇ ਹੋ, ਤੁਸੀਂ ਯਤਨ ਕਰੋ ਕਿ ਘੱਟੋ ਘੱਟ ਤੁਸੀਂ 4-4 ਘੰਟੇ ਨਾਮ ਕਰੋ, ਇਹਨੂੰ ਬਿਨਾਂ ਕੋਈ ਹੋਰ ਚਾਰਾ ਨਹੀਂ। ਸਤਿਯੁਗ ਸੱਤ ਸਿੱਧਾ ਜੱਗੀ ਦੁਆਪਰ ਪੂਜਾ ਚਾਰ, ਤਿੰਨੋ ਯੁੱਗ ਤਿੰਨੋ ਜਿਹੜੇ ਕਰਕੇ ਨਾਮ ਦਾ
ਕੋਈ ਕੰਮ ਨਹੀਂ ਹੋਣਾ ਚਾਹੀਦਾ, ਜੇ ਥੋੜ੍ਹਾ ਬੜਾ ਤਾਪ ਚੜਿਆ ਚਿੜਫੀ ਡੁੱਬੀ ਤਾਂ ਵੀ ਉਹ ਘੰਟਾ ਨਹੀਂ ਖੇਡਣਾ, ਉਹਦੇ ਜਾ ਕੇ ਕਰਨਾ, ਤੁਸੀਂ ਕਰਦੇ ਹੀ ਹੋ ਆਪਣੀ ਦੁਕਾਨ 'ਤੇ ਜਾ ਕੇ ਤਾਪ ਜਿਹੜੇ ਬਹਿ ਜਾਂਦੇ, ਪਰ ਇੱਥੇ ਬਹਿਣਾ ਇਹ ਸਭ ਤੋਂ ਵਧੀਆ ਦੁਕਾਨ ਇਹ ਆ, ਮੂਰਤ ਸਾਰਿਆਂ ਦਾ ਆਈ ਆ ਨਾਲ ਖਾ ਇਹਦੇ ਵਾਸਤੇ ਤੁਸੀਂ ਤਾਂ ਕਿ ਮੁਰਗੀ ਅਸੀਂ ਪਤਾ ਕਰ ਸਕੀਏ ਕਿ ਇਸ ਘੰਟੇ ਵਿੱਚ ਨਾਮ ਸਿੰਘ ਲਿਖੇ ਕਿੰਨੇ ਕਰਦੇ ਪ੍ਰਚਾਰ ਕਰਦੇ, ਉਹ ਵੀ ਪਤਾ ਕਿਹੜਾ ਕਿੰਨੇ ਵਜੇ ਕਰਦਾ, ਲੇਕਿਨ ਇਸ ਘੰਟੇ ਸਾਨੂੰ ਪੂਰਾ ਪਤਾ ਲੱਗ ਜਾਏਗਾ। ਇੱਕ ਤਾਂ ਚਾਰ ਚਾਰ ਘੰਟੇ ਆਪੋ ਆਪਣੇ ਘਰਾਂ 'ਚ ਵੀ ਕਰੋ, ਇੱਕ ਘੰਟਾ ਜਿਹੜਾ ਉਹ ਇੱਕ ਥਾਂ ਬਹਿ ਕੇ ਇੱਕ ਇੱਕ ਮਹੱਲੇ ਵਾਲੇ ਆਪੋ ਆਪਣੇ ਮਹੱਲੇ ਵਿੱਚ ਵਾਰੀ ਵਾਰੀ ਜਿਹੜੇ ਕਰ ਪਿਆ ਇਹਦੇ ਵਾਸਤੇ ਤੁਸੀਂ ਦੱਸਣਾ ਫਿਰ ਸਾਨੂੰ ਬਾਅਦ ਸ਼ਾਮ 7-8 ਤੱਕ ਠੀਕ ਹੈ ਕਿ ਸਵੇਰੇ 5-6 ਤੱਕ ਸਵੇਰੇ 5-6 ਤੱਕ ਠੀਕ ਹੈ ਫਿਰ ਸਾਡੀ ਕਰ ਲਿਆ ਕਰੋ ਉੱਥੇ ਉੱਥੇ ਹੋ ਜਾਏ ਹੋ ਜਾਏ ਰੋਜ਼ ਦੀ ਹਾਜ਼ਰੀ ਲੱਗੇ ਪਤਾ ਲੱਗੇ ਕਿਹੜਾ ਪਤਾ ਨਹੀਂ ਆਇਆ ਫਿਰ ਮੈਂ ਪਿਆ ਸੀ ਨਾ ਰੋਜ਼ੀ ਨਗਰ ਨੂੰ ਛੱਡ ਕੇ ਆਈਏ ਕੱਲ ਨੂੰ ਸਵੇਰੇ ਫਿਰ ਦੱਸੀ ਚਲੇ ਜਾਣਾ ਵਾਪਸ ਆਉਂਦੇ ਫਿਰ ਹਵਾਈ ਜਹਾਜ਼ ਲੈ ਆਉਣਾ ਜਿੱਦਾਂ ਬਹੁਤ ਵਧੀਆ ਮੇਰੀ ਟਿਕਟ ਲੈਣ ਵਾਸਤੇ ਸਾਰਾ ਵਾਹਿਗੁਰੂ ਦਿਸ਼ਾ ਕੋ ਪਵਨ ਦਵਨ ਕੈ ਵਰਖਾ ਹੋਏ ਕਾਹੋ ਦਿਸ਼ਾ ਕੋ ਪਵਨ ਬਾਦਲ ਮੇਰਾ ਬਾਦਲ ਮੇਰਾ ਮਿਲਾ ਇੱਕ ਪਾਸੇ ਹਵਾ ਆਉਂਦੀ ਹੈ ਅਤੇ ਬਾਰਿਸ਼ ਹੁੰਦੀ ਹੈ ਉਹਦਾ ਬਦਲ ਹੋ ਜਾਂਦਾ ਬਾਰਿਸ਼ ਹੁੰਦੀ ਹੈ ਇੱਕ ਪਾਸੇ ਹਵਾ ਆਉਂਦੀ ਹੈ ਉਹ ਬਦਲ ਉੱਤੇ ਰੱਖ ਜ਼ਰੂਰ ਪਰ ਇੱਕ ਜਲ ਪਾਣੀ ਛੱਡਣ ਨਾਲ ਸਿੱਪੀ ਹੋਏਗੀ ਹੋਰ ਇਸ ਸਾਰਾ ਬਦਲ ਜਾਂਦਾ ਰਾਜ
ਪੈਸਾ ਇਹਨਾਂ ਦੇ ਜਿੰਨਾ ਹੋਣਾ ਚਾਹੀਦਾ ਪਰ ਉਹ ਸਵਾਦ ਜਿਹੜਾ ਉਹ ਨਹੀਂ ਹੋਇਆ ਉਹਨਾਂ ਭਾਈ ਵਾੜੀ ਨਹੀਂ ਹੁੰਦਾ ਕਿਉਂਕਿ ਸਾਹ ਸਬਜ਼ੀ ਕੀ ਪਾਣੀ ਜਿੰਨਾ ਉਹ ਜਿਹੜਾ ਸਾਰੇ ਜਾ ਅਸੀਂ ਵੀ ਸੁੰਦਰ ਹੈ ਸਬਜ਼ੀ ਪਾਸਾ ਦੇ ਰਹੇ ਹਾਂ ਸਬਜ਼ੀ ਪਾਸਾ ਦੇ ਆਪਣਾ ਇਹਨਾਂ ਨੇ ਸਾਦਾ ਲੱਭ ਮਤਲਬ ਵੀ ਉਹਨਾਂ ਨੂੰ ਕੋਈ ਬੜੇ ਸੋਚ ਸਬਜ਼ੀ ਆਪਣਾ ਸਾਡੇ ਅਸੀਂ ਜਿਹੜਾ ਮੇਲਾ ਵੇਚਿਆ ਉਹ ਬੜਾ ਬਾਹਰ ਹੈ ਉਹ ਚਾਰਦੇ ਨੇ ਜਿਹੜਾ ਆਟਾ ਬੰਦੇ ਵੇਲੇ ਵੇਚਿਆ ਉਹ ਮੇਲਾ ਲੱਗ ਗਿਆ ਸਮਾਂ ਪੂਰਾ ਲਿਆ ਨਹੀਂ ਜਾਂਦਾ ਚਾਹ ਬਣਾਉਣਾ ਖਰੀਦਾ ਬਹੁਤ ਵਿਆਜ ਲੱਗਦਾ ਹੁੰਦਾ ਇੱਥੋਂ ਲਿਜਾਣਾ ਜਿਹੜਾ ਉਹ ਲਾਹ ਇੱਥੇ ਚੱਲਦਾ ਬਾੜੀ ਲੱਗ ਗਈ ਜਿੰਨਾ ਕਿ ਦਸ ਸਾਡੇ ਕੋਲ ਇਕੱਠਾ ਹੋ ਸਕੇ ਸਾਡੀ ਜਵਾਨ ਉਮਰ ਹੈ ਜਿਹਨਾਂ ਦੀ ਉਹਨਾਂ ਦੇ ਬਹੁਤ ਅਗਲੇ ਹੋ ਗਏ ਨਾ ਆਪ ਨਹੀਂ ਕਰਨਾ ਦੇਖਿਆ ਕਿ ਉਹ ਬੰਦਾ ਬੜੀ ਨਹੀਂ ਜਿਹੜੇ ਉਹਨਾਂ ਜੀਵਨ ਉਹ ਬੜਾ ਹੱਥ ਪਾ ਜਿਹੜਾ ਦਿਨ ਲੰਘ ਗਿਆ ਨਾ ਉਹਨਾਂ ਨੂੰ ਹੱਥ ਪੈ ਗਿਆ ਉਹ ਵਾਪਸ ਨਹੀਂ ਆਇਆ ਖਰੀਦਾ ਉਮਰ ਸੁਹਾਵ ਬੜੀ ਬੜੀ ਬਹੁਤ ਹੁਣੇ ਦੇਰ ਤੈਨੂੰ ਮੇਰੀ ਸੰਸਥਾ ਜਨਮ ਪ੍ਰਾਪਤ ਹੋਇਆ ਅਤੇ ਮੇਰੀ ਉਮਰ ਬੜੀ ਹੋਈ ਹੈ ਪਰ ਮਿਲਦੇ ਕਈ ਭਾਈ ਇੰਨਾ ਪਿਆਰੇ ਨੇ ਦੁਕਾਨਾਂ ਨੂੰ ਦੁਆਲੇ ਦੁਆਲੇ ਚਲਦੇ ਜੀ ਬੁੱਢੇ ਹੋ ਜਾਂਦੇ ਹਨ ਉਹ ਨਾਲ ਕਰਦੇ ਜਾਂ ਕੋਈ ਕਰਦੇ ਪਰ ਉਹ ਜਿਹੜਾ ਥਾਂ ਹੈ ਉਹ ਜਿਹੜੇ ਪ੍ਰਾਪਤ ਹੋਏ ਉਹ ਵੀ ਪੰਜਾਬ ਸਾਧਨ ਬੜੀ ਕਿਰਪਾ ਕਰਦੀ ਹੈ ਪੰਜਾਬ ਵਧੇ ਚਾਲੀ ਪੰਤਾਲੀ ਵਜੇ ਸਾਜ ਵਜੇ ਉਹ ਆਟਾ ਚੰਗੇ ਨਾਮ ਹੋ ਜਾਵੇ ਸਾਡੇ ਕੰਮ ਘੱਟ ਕੇ ਜਾ ਮਾਈਆਂ ਨੂੰ ਵਜਾ ਬਾਹਰ ਉੱਤਰੀ ਜਾਓ ਅਤੇ ਫਿਰ ਉਹ ਇਹ ਵੀ ਪੜ੍ਹ ਜਾ ਪੜ੍ਹੇ ਲਿਖੇ ਵੀ ਕੰਮ ਕਰਦੇ ਨੇ ਸਹਿਮਤ ਕਰਦੇ ਨੇ ਤੁਹਾਨੂੰ ਪਤਾ ਕਿ ਯੂਪੀ ਰਾਜਧਾਨੀ ਲਖਨਊ ਹੈ ਇਹਦੇ ਜਿਹੜਾ ਨਹੀਂ ਆਉਂਦਾ ਸਮਝਦਾ ਕਿ ਮੈਂ ਚਾਹੀਦਾ ਤਾਂ ਕੋਈ ਰਾਜਧਾਨੀ ਤੁਹਾਡੇ ਬੱਚੇ ਨਾ ਜਾਣ ਤੁਸੀਂ ਨਾ ਜਾਓ ਬੱਚਿਆਂ ਨੂੰ ਹੱਥ ਬਣ ਜਾਂਦਾ ਨਾ ਹੱਥ ਬਣਦਾ ਹੀ ਨਹੀਂ ਕਰੋ ਇਸੇ ਸਾਡੇ ਨੇ ਬੱਚੇ ਨੇ ਉਹ ਸਾਲ ਇੱਕ ਵਾਰ ਪੈਸਾ ਮਿਲ ਗਿਆ ਬਹੁਤ ਜ਼ਰੂਰੀ ਹੈ ਉੱਥੇ ਇਹਦੀ ਵੀ ਹੁੰਦੇ ਮਿਲਦੇ ਗਏ ਜਿਹੜੀ ਆਖਰੀ ਬੱਸ ਗਏ ਅਤੇ ਪਹਿਲੀ ਬੱਸ ਉੱਥੋਂ ਵਾਪਸ ਹੋ ਰਿਹਾ ਹੈ ਅਤੇ ਉਹ ਸਮਝਦਾ ਉਹ ਜਾ ਕੇ ਬੱਚੇ ਜਾਣ ਜਾਂ ਲੋਕ ਜਿਹੜਾ ਦਰਿਆ ਉਹਦੇ ਵਿੱਚ ਜਾ ਕੇ ਉਹ ਸ਼ਾਮ ਨੂੰ ਇੱਥੇ ਘਰਾਂ ਵਿੱਚ ਰਹਿੰਦੇ ਹੋ ਜੇ ਉੱਥੇ ਨਹੀਂ ਜਾ ਸਕਦੇ ਘੱਟੋ ਘੱਟ ਚਾਰ ਘੰਟੇ ਤੁਸੀਂ ਨਾਮ ਹੋ ਰਿਹਾ ਕੰਮ ਤਾਂ ਇਸ ਤੋਂ ਇਲਾਵਾ ਇੱਕ ਘੰਟਾ ਸੁਪਰ ਜ਼ਰੂਰੀ ਕਰ ਦਿਓ ਉਹਦੇ 'ਚ ਕੋਈ ਵਜਾਇਸ਼ ਨਾ ਹੋਵੇ ਸਾਰੇ ਘਰਾਂ ਵਿੱਚ ਸਭ ਤੋਂ ਘੰਟਾ ਕਿੰਨੇ ਵਜੇ ਕਰੋਗੇ ਬਹੁਤ ਸਾਰੇ ਪੀੜਾਂ ਦੇ ਪਿੱਛੇ ਪਿੰਡਾਂ ਚਿਹਰਾ ਹੈ ਮੇਰੇ 5 ਤੋਂ 20 ਜਾਂ ਸ਼ਾਮ 7 ਤੋਂ ਆਉਂਦਾ ਤੁਸੀਂ ਦੱਸੋ ਕਿੰਨੇ ਵਜੇ ਬੜਾ ਕਰੋਗੇ ਫਿਰ ਜੇ ਮੁੰਡੇ ਪਤਾ ਲੱਗਦਾ ਹੋਵੇ ਉਹ ਜਿਹੜੇ ਜਾ ਕੇ ਮੁੰਡਾ ਦਾ ਥੋੜ੍ਹਾ ਜਿਹਾ ਕਰਦੇ ਹੋਏ ਆਪਣੇ ਆਪਣੇ ਵਕਤਾਂ ਕਰੋ ਮੰਗੀ ਪਤਾ ਤੁਸੀਂ ਕਿੰਨੇ ਵਜੇ ਕਰਦੇ ਹੋ ਕਿੰਨਾ ਕਰਦੇ ਹੋ ਇੱਕ ਘੰਟਾ ਨਾਮ ਕਿੰਨੇ ਵਜੇ ਕਰਿਆ ਕਰੋ ਸਵੇਰੇ 5 ਤੋਂ 6 ਨਾਮ ਕਰ ਹਜ਼ਾਰਾਂ ਬਣਾ ਉੱਥੇ 1000 ਰੁਪਏ
ਉਹ ਆਪਣੇ ਸਮੇਂ ਦੇ ਰਿਵਾਜ਼ ਦੇ ਵਿੱਚ ਪਤਾ ਲੱਗਦਾ ਹੈ ਉਹ ਬਿਲਕੁਲ ਨਹੀਂ ਆਇਆ।